1.5 ਕਿੱਲੇ ਦੀ ਪਨੀਰੀ ਆ ਉਹ ਚ ਆ ਲਾਉਣੀ ਮੇਰੇ ਕਿੱਲਾ ਇੰਨਾ ਮੈਂ ਲੱਗਣਾ ਜੇ ਲਾਉਣਾ ਤਾਂ ਹੀ ਮਰਾ ਕੀਤਾ ਮੈਂ ਕਿਹਾ ਐਵੇਂ ਸੱਤਣ ਦਾ ਕੀ ਟਰੈਕਟਰ ਲਿਆਊਗਾ ਫਿਰ ਉਹ ਸਾਨੂੰ ਕहीं ਕੰਮ ਆਇਆ ਨਾ ਸਵੇਰੇ ਫੇਰ ਤੋਂ ਹਾਂ ਉਦਾਂ ਤਾਂ ਆ ਲੱਗ ਗਿਆ ਸੀ ਉੱਥੇ ਉਹ ਫੇਰ ਹੀ ਰਹਿਣ ਦੇਣਾ ਸੀ ਲਾ ਦੇ ਦੇਣਾ ਉਹ ਲਾ ਦੇਣਾ ਕੰਮ ਲਾ ਚੱਲ ਸਣੀ ਸਵੇਰੇ ਬਹੁਤ ਵਧੀਆ ਸਾਰੀ ਰੱਖ ਲੋ ਥੱਲੇ ਆਏ ਰਾਲੀ ਨੇ ਇਹਦੇ ਕਾਲੀਆਂ ਦੀ ਬੱਸ ਲੱਗਣਾ ਉਹ ਬਾਹਰੇ ਤੋਂ ਉੱਧਰ ਆਪਾਂ ਲੈਣੀ ਜੇ ਨਾਲ ਲੱਗੇ ਮੇਰਾ ਸਾਰੀ ਉਹ ਕਿਹੜਾ ਛੋਟਾ ਸੀ ਉੱਤੇ ਟਰਾਲੀ ਲੱਗੀ ਹੈ ਨਾ ਹਾਂ ਟਰਾਲੀ ਲੱਗੀ ਤੇ ਅੱਗੀ ਭਰ ਕੇ ਲਾਈ ਆ ਤੇ ਇੱਕ ਭਰ ਕੇ ਉੱਤੇ ਬਾਕੀ ਇਹ ਥੱਲੇ ਰੱਖ ਟਰਾਲੀ ਵੱਡੀ ਹੀ ਡਬਲ ਹੀ ਆਹ ਡਬਲ ਹੀ ਤਾਂ ਲੱਗੀ ਲਾਓ ਫੜਾਈ ਯਾ ਸੰਦੇ ਇੱਧਰ ਆ ਰਹੀ ਹੈ ਉਹ ਉੱਪਰ ਰੱਖੀ ਚੱਕੀ ਦੇ ਉੱਥੇ ਕੈਰੀ ਦਾ ਹੋ ਗਿਆ ਹਾਂ ਉਹ ਕੈਰੀ ਲੱਗ ਗਿਆ ਨਾ ਹਾਂ ਹੋ ਗਿਆ ਆੜਾ ਲਗਾ ਦੀ ਉਧਰ ਜੋ ਹੋ ਗਿਆ ਖਤਮ ਕਰ ਦਿਆ ਬਸ ਠੀਕ ਨਹੀਂ ਸਹੀ ਇੱਥੇ ਰੱਖ ਦੇ ਪੈਰਾਂ ਦੇ ਲਿਆ ਇੱਥੇ ਰੱਖ ਦੇ ਕੱਟ ਕੇ ਲਗਾ ਦੇ